मेरे वाले सारे भैन भाइयों सलाम होवे, जातकां बजुर्गां ते माइयां नूं सलाम होवे। नाज़रीन, अज की गल जी है वह असी कर रहे हाँ वफादारियों के मुतलक और वफादारियों की तब्दीली के मुतलक और खास तौर पर जिहड़े अकलीती अरकान ने उन्हां दियां वफादारियों के मुतलक और उन्हां दी वफादारियों नूं तब्दील करन दे मुतलक। मैनू कुछ दिन पहले एक वीडियो मेरी नज़र तो गुजरी और उहदे च जावेद चौधरी साहब ने राणा चंद्र सिंह का जिक्र किया, जिहड़े उमरकोट तो हिंदू MNA होए मोहतरमा बेनज़ीर भुट्टो साहिबा दे नाल खड़े रहे। तो उन्होंने दस्या, जावेद चौधरी साहब फरमाते ने भी होया इस तरह कि इस तरह ही अदम इतमाद की तहरीक आई मोहतरमा बेनज़ीर भुट्टो साहिबा के खिलाफ और सारे जिहड़े MNA सन जिन्हां ते मोहतरमा नूं शक सी कि जा सकते ने, विक सकते ने या विके ने, उन्हां कोलों उन्हां ने अगले दिन जदों अदम इतमाद की तहरीक सी ते उस तो एक रात पहलों उन्हां कोलों मतलब किसी पाक किताब ते हाथ रखवा के तो उन्होंने कसम ली कि तुसी सवेरे जड़ा है वो पीपल्स पार्टी नूं ही वोट पाओगे। तो उत्थे एक अकलीती रुकन भी सन राणा चंद्र सिंह, उन्होंने कहा गया कि तुसी अपनी मुकदस किताब के उत्ते हाथ रखो तो कसम खाओ भी तुसी वफादार रहोगे। उन्होंने कहा बकौल जावेद चौधरी साहब दे, राणा चंद्र सिंह ने कहा कि मैं राजपूत हाँ और हिंदू हाँ, मेरी जुबान ही मेरा हलफ है, जो मेरी जुबान ही मेरी कसम है, जो मैं कह दिता है वह ही होएगा। अगली सुबह जिन्हें जो मुसलमान सन अराकीन उन्होंने जदों देखा सुबह मोहतरमा ने और सारी दुनिया ने देखा कि जिन्होंने हलफ चुके सन, जिन्होंने कसम खाधी सी पाक किताब के उत्ते, वह सारे मुकर गए तो दूसरे पासे जा रले, पर राणा चंद्र सिंह कला ही मोहतरमा बेनज़ीर भुट्टो साहिबा के नाल खलोते सन। सो एक करैक्टर है, एक रवैया है। एक जमाना सी जो मसीहा के मुतलक एक गल कही जाती सी भी ना ये झूठ बोलते ने, ना ये कसम खाते ने और ये अपनी गल तो फिरते नहीं, और जिद वफादार होंगे ने वो वफादार रहते हैं, ना ये चोरिया करते हैं। हुण जो अदम इतमाद की तहरीक आई है इमरान खान के मुतलक और इमरान खान की सरकार के खिलाफ, तो बहुत सारे साढ़े जी जड़े ने इधर उधर होए ने। इन्हें तो बाद च गल करने, मैंने एक गल याद आ गई, राणा चंद्र सिंह वर्गा एक होर करैक्टर से और बड़ा अच्छा मसीही करैक्टर से मोहतरमा बेनज़ीर भुट्टो साहिबा के दूसरे दौरे, मोहतरमा बेनज़ीर भुट्टो साहिबा के दूसरे दौरे मोहतरमा बेनज़ीर भुट्टो साहिबा ने बनाया फैडरल मिनिस्टर फॉर पापूलेशन यानी बहबूद आबादी का वजीर बनाया जे सालक साहब न, जूलियस सालक जिन्होंने असं जानते हैं, और उन्होंने पाकिस्तान की तारीख के बतौर अकलीत सब तो ज़्यादा वोट लाए और उन्होंने जिनी भी देर वो मोहतरमा बेनज़ीर भुट्टो साहिबा की कैबिनेट रहे। एक टाइम ऐसा आया कि जो उन्होंने दरमियान जे आके उदों हाले कोई साल डेढ़ साल ही होया होना मेरे ख्याल, तो उन्होंने इस्तीफा दे दिता अपनी वजारत तो भी, तो मोहतरमा दे नाल जिहड़ा उन्हां दा इलाक सी उहदे तों ही। मैनूं याद है, मैं इस चीज़ का गवाह हाँ क्योंकि मैं उदों जसालिक साहब दे नाल सां। मोहतरमा बेनज़ीर भुट्टो साहिब दा एक फोन आया क्योंकि इन्हां ने जदों इस्तीफे का ऐलान किया तो उदों असीं इत्थे लाहौर दे एक मुकामी होटल च सां जिथे इन्होंने आख्या कि मैं मतलब मुस्ताफी हो रहा वहाँ क्योंकि मैं प्रॉपर काम नहीं कर रहा, मेरी इज्जत नहीं की जा रही। वजह इस्तीफे की यह नहीं सी कि मैं पैसे नहीं मिलते पे, वजह इस्तीफे की यह नहीं सी कि मैं जी है मतलब मेरी वजारत कोई प्रॉब्लम है, नहीं वजह यह सी कि मेरी इज्जत नहीं की जा रही, कैबिनेट के मेरी इज्जत नहीं है, तो उन्होंने इस्तीफा दे दिता। मोहतरमा बेनज़ीर भुट्टो साहिबा ने उन्होंने फोन किया तो उन्होंने एक गल कही उन्होंने, और उस फो जो फोन कॉल आई वह फोन कॉल दे जो उन्होंने रिसीव की मैं कोल सा, मोहतरमा बेनज़ीर भुट्टो साहिबा ने फरमाया कि सालिक साहब हम आपको जाने नहीं दे सकते, आप मेरे लिए बहुत कीमती हैं, अगर सब भी चले जाएं तो कोई फर्क नहीं पड़ेगा लेकिन आप ना जाएं, आप मेरे भाई हैं और मैं आपकी इज्जत करती हूं, तो इसका मतलब है सब आपकी इज्जत करते हैं, मुझे आपसे कोई शिकायत नहीं है, आप अपने काम को मेहरबानी करके जारी रखें। अगले मीटिंग दे विच जदों इस्लामाबाद गए, मैनू सालिक साहब ने बाद च दस्या कि मोहतरमा ने बुला के तो अपने चैंबर च कहा कि आप मेरे भाई हैं, आप मेरे भाई की तरह रहें, मुझे आपकी ज़रूरत है क्योंकि मुझे पता है कि आप एक ईमानदार और वफादार शख्स हैं, एक करैक्टर है,
ਜਦੋਂ ਪਾਕਿਸਤਾਨ ਨੂੰ ਪੰਜਾਬ 'ਚ ਸ਼ਾਮਿਲ ਕਰਨਾ ਸੀ ਤਾਂ ਅਸੀਂ ਅੱਜ ਐਸ ਪੀ ਸਿੰਘਾ ਸਾਹਿਬ ਦਾ ਬੜਾ ਜ਼ਿਕਰ ਕਰਨੇ ਹਾਂ ਅਤੇ ਉਹ ਜਿਹੜੇ ਤਿੰਨ ਦੂਸਰੇ ਨਾਲ ਗਿਵਨ ਸਾਹਿਬ ਔਰ ਬਾਕੀ ਸਾਰੇ ਲੋਕ ਸਨ ਉਹਨਾਂ ਦਾ ਜਦੋਂ ਅਸੀਂ ਜ਼ਿਕਰ ਕਰਨੇ ਤਿੰਨ ਵੋਟਾਂ ਦਾ ਅਤੇ ਉਹਨਾਂ ਇਹ ਪੰਜਾਬ ਅਸੈਂਬਲੀ ਦੀ ਇਸੇ ਪੰਜਾਬ ਅਸੈਂਬਲੀ ਦੀਆਂ ਸੀੜੀਆਂ 'ਤੇ ਖਲੋ ਕੇ ਅਤੇ ਇੱਕ ਨਾਰਾ ਲੱਗਾ ਸੀ ਕਿ ਸੀਨੇ 'ਤੇ ਗੋਲੀ ਖਾਏਂਗੇ ਔਰ ਪਾਕਿਸਤਾਨ ਬਣਾਏਂਗੇ ਜਦਕਿ ਦੂਸਰੇ ਪਾਸੇ ਲੱਗ ਰਿਹਾ ਸੀ ਕਿ ਜੋ ਮੰਗੇਗਾ ਪਾਕਿਸਤਾਨ ਉਸਕੋ ਮਿਲੇਗਾ ਕਬਰਿਸਤਾਨ ਅਤੇ ਉਸ ਵਕਤ ਦੇ ਮਸੀਹੀਆਂ ਨੇ ਇਹ ਗੱਲ ਕੀਤੀ ਸੀ ਕਿ ਸੀਨੇ 'ਤੇ ਗੋਲੀ ਖਾਏਂਗੇ ਔਰ ਪਾਕਿਸਤਾਨ ਬਣਾਏਂਗੇ ਅੱਜ ਜਦੋਂ ਅਸੀਂ ਵੇਖ ਰਹੇ ਹਾਂ ਤਾਂ ਉਸੇ ਪੰਜਾਬ ਅਸੈਂਬਲੀ ਦੀਆਂ ਸੀੜੀਆਂ ਦਿੱਤੇ ਇੱਕ ਮਸੀਹੀ ਦੇ ਵਾਸਤੇ ਕੀ ਨਾਰੇ ਲੱਗ ਰਹੇ ਨੇ ਇਹ ਜ਼ਰਾ ਤੁਸੀਂ ਸੁਣੋ ਤੁਸੀਂ ਵੀਡੀਓ ਦੇਖੀ ਹੈ ਇਸ ਵੀਡੀਓ ਦੇ ਵਿੱਚ ਜਿਸ ਸ਼ਖਸ ਨੂੰ ਦੇ ਖਿਲਾਫ਼ ਨਾਰੇ ਲੱਗ ਰਹੇ ਨੇ ਇਹ ਉਹਨਾਂ ਦਾ ਮਤਲਬ ਉਰਫ ਹੈ ਜਾਂ ਉਹਨਾਂ ਦਾ ਕੋਈ ਨਿਕਨੇਮ ਹੈ ਜਿਹਦੇ ਨਾਲ ਨਾਰੇ ਲੱਗ ਰਹੇ ਨੇ ਜਦਕਿ ਇਹ ਮਸੀਹੀ ਜਿਹੜਾ ਹੈ ਇਹ ਪੰਜਾਬ ਅਸੈਂਬਲੀ ਦੇ ਵਿੱਚ ਮਸੀਹੀ ਵਜ਼ੀਰ ਤਾਂ ਨਹੀਂ ਬਹਰਹਾਲ ਮੈਂ ਸਮਝਣਾ ਕਿ ਪੰਜਾਬ ਅਸੈਂਬਲੀ ਦੀ ਕੈਬਨਿਟ ਦਾ ਵਜ਼ੀਰ ਸੀ ਔਰ ਇਹਦਾ ਜਿਹੜਾ ਅਹੁਦਾ ਹੈ ਉਹ ਇਨਸਾਨੀ ਹਕੂਕ ਦਾ ਵਜ਼ੀਰ ਸੀ ਔਰ ਜਿਹੜੀਆਂ ਅਕਲੀਅਤਾਂ ਦਾ ਵਜ਼ੀਰ ਸੀ ਔਰ ਇਹਦਾ ਨਾਂ ਇਜਾਜ਼ ਅਲਮ ਅਗਸਟੀਨ ਹੈ ਬੜੇ ਹੀ ਦੁੱਖ ਨਾਲ ਇਹ ਕਹਿਣਾ ਪੈਂਦਾ ਹੈ ਕਿ ਇਜਾਜ਼ ਅਲਮ ਅਗਸਟੀਨ ਸਾਹਿਬ ਜਿਹੜੇ ਨੇ ਉਹ ਸਾਡੇ ਸਾਰੇ ਜਿਹੜੀ ਮਸੀਹੀ ਮਤਲਬ ਲੀਡਰਸ਼ਿਪ ਹੈ ਔਰ ਜਿਹੜੀ ਮਸੀਹੀ ਕੌਮ ਹੈ ਉਹਦੇ ਲਈ ਕੋਈ ਅੱਛਾ ਨਮੂਨਾ ਸਾਬਤ ਨਹੀਂ ਹੋਏ ਸਗੋਂ ਇੱਕ ਸ਼ਰਮਿੰਦਗੀ ਦਾ ਬਾਇਸ ਨੇ ਕਾਸ਼ ਇਹ ਵੀ ਜੈਸਾ ਅਲਗ ਵਾਂਗੂ ਇੱਕ ਕਰੈਕਟਰ ਦਾ ਮੁਜ਼ਾਹਰਾ ਕਰਦੇ ਅਤੇ ਇਸ ਵਕਤ ਜਦੋਂ ਜਿਸ ਵੀ ਗਵਰਨਮੈਂਟ ਦੇ ਜਾਂ ਜਿਸ ਵੀ ਧੜੇ 'ਚ ਜਾਂ ਜਿਸ ਵੀ ਪਾਰਟੀ 'ਚ ਨੇ ਉਹ ਹੈ ਉੱਥੇ ਖਲੋਤੇ ਰਹਿੰਦੇ ਅਤੇ ਸਾਨੂੰ ਇੱਕ ਵਾਰੀ ਫਿਰ ਸੁਣਨ ਨੂੰ ਮਿਲਦਾ ਜਿਸ ਤਰ੍ਹਾਂ ਮੋਹਤਰਮਾ ਨੇ ਆਖਿਆ ਬਈ ਤੁਸੀਂ ਮੇਰੇ ਭਾਈ ਹੋ ਤਾਂ ਅਸੀਂ ਇਮਰਾਨ ਖਾਨ ਵੀ ਮਤਲਬ ਜਾਂ ਜਿਹੜੇ ਵੀ ਇੱਥੇ ਇਮਰਾਨ ਖਾਨ ਦੇ ਲੋਕ ਨੇ ਉਹ ਕਹਿੰਦੇ ਕਿ ਆਪ ਹਮਾਰੇ ਭਾਈ ਹੈ ਆਪ ਹਮਾਰੇ ਲਈ ਕਾਬਲ ਇੱਜ਼ਤ ਹੈ ਹਮ ਆਪਕੀ ਇੱਜ਼ਤ ਕਰਤੇ ਹੈ ਲੇਕਿਨ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅਸੀਂ ਵੀ ਹੁਣ ਇੱਕ ਬਰਾਏ ਫਰੋਖਤ ਚੀਜ਼ ਹਾਂ ਸਾਨੂੰ ਵੀ ਕੋਈ ਖਰੀਦ ਸਕਦਾ ਵਰਨਾ ਪਹਿਲਾਂ ਕਹਿੰਦੇ ਸਨ ਕ੍ਰਿਸਚਨਾਂ ਨੂੰ ਕੋਈ ਖਰੀਦ ਨਹੀਂ ਸਕਦਾ ਇਹ ਜਿਹਦੇ ਨਾਲ ਖਲੋਤੇ ਹੁੰਦੇ ਨੇ ਉਹਦੇ ਨਾਲ ਖਲੋਤੇ ਰਹਿੰਦੇ ਨੇ ਅੱਜ ਅਕਲੀਅਤਾਂ ਦਾ ਕਰੈਕਟਰ ਜਿਹੜਾ ਹੈ ਕੁਛ ਦਿਨ ਪਹਿਲਾਂ ਮੈਂ ਮੁਹਤਰਮਾ ਸ਼ਨੀਲਾ ਰੂਤ ਸਾਹਿਬਾ ਦਾ ਇੰਟਰਵਿਊ ਕੀਤਾ ਤਾਂ ਉਹਨਾਂ ਨੇ ਫਰਮਾਇਆ ਕਿ ਮੈਂ ਯਹੂਦਾ ਸਕ੍ਰਿਤੀ ਨਹੀਂ ਬਣ ਸਕਦੀ ਮਤਲਬ ਯਹੂਦਾ ਸਕ੍ਰਿਤੀ ਤੋਂ ਮਰਾਦ ਤੁਸੀਂ ਜਾਣਦੇ ਹੀ ਹੋ ਅੱਜ ਕੱਲ੍ਹ ਰੋਜ਼ੇ ਰਿਆਜ਼ਤ ਦੇ ਦਿਨ ਚੱਲ ਰਹੇ ਨੇ ਅਤੇ ਯਹੂਦਾ ਸਕ੍ਰਿਤੀ ਜਿਹੜਾ ਹੈ ਉਹ ਗੱਦਾਰੀ ਦਾ ਯਾਰ ਨੂੰ ਛੱਡਣ ਦਾ ਯਾਰ ਮਾਰ ਦਾ ਇੱਕ ਉਹ ਸਿੰਬਲ ਹੈ ਪਰ ਜਦੋਂ ਅਸੀਂ ਕਿਸੇ ਨੂੰ ਗੱਦਾਰ ਕਹਿਣਾ ਹੁੰਦਾ ਹੈ ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿਣਾ ਹੁੰਦਾ ਤਾਂ ਅਸੀਂ ਕਹਿੰਦੇ ਵੀ ਤੂੰ ਯਹੂਦਾ ਸਕ੍ਰਿਤੀ ਹੈ ਜਦੋਂ ਅਸੀਂ ਵਫ਼ਾਦਾਰੀਆਂ ਦੀ ਗੱਲ ਕਰਦੇ ਹਾਂ ਅਤੇ ਮੈਨੂੰ ਨਾਲ ਹੀ ਯਾਦ ਆ ਗਿਆ ਇੱਕ ਐਸੇ ਸਾਡੇ ਪੁਰਾਣੇ ਐੱਮ ਐੱਨ ਏ ਜਨਾਬ ਤਾਰਕ ਸਿੰਘ ਕੈਸਰ ਸਾਹਿਬ ਤਾਰਕ ਸਿੰਘ ਕੈਸਰ ਸਾਹਿਬ ਦੇ ਮੁਤਲਕ ਉਹਨਾਂ ਨੂੰ ਕਿਸੇ ਨੇ ਇੱਕ ਦਫ਼ਾ ਇੱਕ ਸਵਾਲ ਕੀਤਾ ਕਿ ਜੀ ਤੁਸੀਂ ਸੁਣਿਆ ਕਿ ਤੁਹਾਨੂੰ ਕੋਈ ਖਰੀਦ ਰਿਹਾ ਤੁਸੀਂ ਖਰੀਦੇ ਜਾ ਸਕਦੇ ਹੋ ਜਾਂ ਇਸ ਤਰ੍ਹਾਂ ਦਾ ਕੋਈ ਉਹਨਾਂ ਨੇ ਸਵਾਲ ਕੀਤਾ ਕਿ ਜਨਾਬ ਤੁਸੀਂ ਸੁਣਿਆ ਆਪਣੀ ਪਾਰਟੀ ਬਦਲ ਰਹੇ ਹੋ ਤੁਸੀਂ ਆਪਣੇ ਲੋਕ ਬਦਲ ਰਹੇ ਵਫ਼ਾਦਾਰੀਆਂ ਬਦਲ ਰਹੇ ਹੋ ਅਤੇ ਤਾਰਕ ਸਿੰਘ ਕੈਸਰ ਸਾਹਿਬ ਨੇ ਇੱਕ ਬੜਾ ਤਾਰੀਖੀ ਜੁਮਲਾ ਕਿਹਾ ਕਿਉਂਕਿ ਉਹਨਾਂ ਕੋਲ ਨੰਬਰਦਾਰੀ ਹੈ ਪਿੰਡ ਦੀ ਔਰ ਉਹਨਾਂ ਦਾ ਸੁਭਾਅ ਵੀ ਉਂਝਦਾ ਹੀ ਹੈ ਅਤੇ ਉਹਨੇ ਤੁਹਾਨੂੰ ਪਤਾ ਹੋਏਗਾ ਕਿ ਅਗਰ ਪੁਰਾਣੇ ਜਿਹੜੇ ਦੋਸਤ ਜਾਣਦੇ ਨੇ ਕਿ ਉਹਨਾਂ ਨੇ ਬੜੀਆਂ ਵੱਡੀਆਂ ਔਰ ਬੜੀਆਂ ਸ਼ਾਨਦਾਰ ਜਿਹੜੀਆਂ ਨੇ ਮੁੱਛਾਂ ਰੱਖੀਆਂ ਸਨ ਅਤੇ ਉਹਨਾਂ ਨੇ ਫਰਮਾਇਆ ਤਾਰਕ ਸਿੰਘ ਕੈਸਰ ਸਾਹਿਬ ਨੇ ਉਹਨਾਂ ਨੇ ਕਿਹਾ ਵੀ ਤਾਰਕ ਸਿੰਘ ਕੈਸਰ ਦੀ ਮੁੱਛ ਦਾ ਵਾਲ ਨਹੀਂ ਕੋਈ ਖਰੀਦ ਸਕਦਾ ਤਾਰਕ ਸਿੰਘ ਕੈਸਰ ਖਰੀਦਣਾ ਤਾਂ ਬੜੀ ਮੁਸ਼ਕਲ ਗੱਲ ਹੈ ਸੋ ਅੱਜ ਇਹ ਉਹ ਤਮਾਮ ਗੱਲਾਂ ਨੇ ਜਿਹੜੀਆਂ ਅਸੀਂ ਰਾਣਾ ਚੰਦਰ ਸਿੰਘ ਦੀ ਕਰ ਰਹੇ ਹਾਂ ਜੇ ਸਾਲਕ ਦੀ ਕਰ ਰਹੇ ਹਾਂ ਤਾਰਕ ਸਿੰਘ ਕੈਸਰ ਦੀ ਕਰ ਰਹੇ ਹਾਂ ਜਾਂ ਬਾਕੀ ਦੋਸਤਾਂ ਦੀ ਕਰ ਰਹੇ ਹਾਂ ਲੇਕਿਨ ਅੱਜ ਇੱਕ ਬੜਾ ਹੀ ਮਤਲਬ ਇਹ ਸਿਆਹ ਸਮਝ ਲਓ ਵੀ ਇੱਕ ਕਾਰਨਾਮਾ ਹੈ ਜਿਹੜਾ ਸਾਡੇ ਸਾਬਕਾ ਜਿਹੜੇ ਵਜ਼ੀਰ ਨੇ ਹਿਊਮਨ ਰਾਈਟਸ ਦੇ ਇਨਸਾਨੀ ਹਕੂਕ ਦੇ ਉਹਨਾਂ ਨੇ ਆਪਣੀ ਹੀ ਮਤਲਬ ਇਨਸਾਨੀ ਹਕੂਕ ਦੀ ਜਿਹੜੀ ਬੁਨਿਆਦੀ ਚੀਜ਼ ਹੈ ਜਿਹਨੂੰ ਵਫ਼ਾਦਾਰੀ ਕਹਿੰਦੇ ਨੇ ਜਾਂ ਧੜੇ ਦਾ ਹਿੱਸਾ ਕਹਿੰਦੇ ਨੇ ਉਹਦਾ ਹੀ ਉਹਨਾਂ ਨੇ ਮਤਲਬ ਸਬੂਤ ਦਿੱਤਾ ਹੈ ਕਿ ਉਹਦੇ 'ਚ ਸ਼ਾਮਿਲ ਨਹੀਂ ਗਏਗੇ ਔਰ ਉਹਨਾਂ ਨੇ ਆਪਣਾ ਧੜਾ ਬਦਲਿਆ ਔਰ ਉਹਨਾਂ ਨੇ ਉਹ ਤਮਾਮ ਇੱਜ਼ਤ ਜਿਹੜੀ ਉਹ ਬਤੌਰੇ ਵਜ਼ੀਰ ਹਾਸਲ ਕੀਤੀ ਸੀ ਆਪਣੀ ਜਿਹੜੀ ਹੈ ਉਹ ਵੀ ਖਰਾਬ ਕੀਤੀ ਔਰ ਆਪਣੀ ਕੌਮ ਦੀ ਵੀ ਖਰਾਬ ਕੀਤੀ ਇਹਦੇ ਇਲਾਵਾ ਜਿਹੜੇ ਬਾਕੀ ਲੋਕ ਗਏ ਨੇ ਮੈਂ ਉਹਦੇ 'ਚ ਰਮੇਸ਼ ਕੁਮਾਰ ਦਾ ਵੀ ਜ਼ਿਕਰ ਕਰਨਾ ਚਾਹਾਂਗਾ ਰਮੇਸ਼ ਕੁਮਾਰ ਨੇ ਵੀ ਮਤਲਬ ਕੋਈ ਅੱਛਾ ਜਿਹੜਾ ਹੈ ਉਹ ਆਪਣੀ ਕੌਮ ਵਾਸਤੇ ਨਿਸ਼ਾਨ ਨਹੀਂ ਛੱਡਿਆ ਔਰ ਮੈਂ ਜਦੋਂ ਹਿੰਦੂ ਲੋਕਾਂ ਨੂੰ ਮਿਲਦਾ ਸਾਂ ਹਿੰਦੂ ਕਮਿਊਨਿਟੀ ਦੇ ਲੋਕਾਂ ਨੂੰ ਇੰਟਰਵਿਊ ਕਰਦਾ ਸਾਂ ਤਾਂ ਉਹ ਅਕਸਰ ਮੈਨੂੰ ਕਹਿੰਦੇ ਸਨ ਵੀ ਇਹ ਗੱਦਾਰ ਏ ਇਹ ਲੋਟਾ ਏ ਇਹ ਸਾਡਾ ਨੁਮਾਇੰਦਾ ਨਹੀਂ ਹੈ ਰਮੇਸ਼ ਕੁਮਾਰ ਦੇ ਮਤਲਬ ਕਿ ਗੱਲ ਕਹੀ ਜਾਂਦੀ ਹੁੰਦੀ ਸੀ ਲੇਕਿਨ ਮੈਂ ਹਮੇਸ਼ਾ ਕਹਿੰਦਾ ਸਾਂ ਨਹੀਂ ਉਹ ਕਾਬਲ ਇੱਜ਼ਤ ਨੇ ਪੜ੍ਹੇ ਲਿਖੇ ਨੇ ਇਹ ਹੈ ਉਹ ਹੈ ਫਲਾਂ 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 ਲੇਕਿਨ ਰਮੇਸ਼ ਕੁਮਾਰ ਨੇ ਵੀ ਕੋਈ ਅੱਛਾ ਅਕਲੀਅਤਾਂ ਦੇ ਵਾਸਤੇ ਅੱਗੇ
ਜਿਹੜਾ ਹੈ ਉਹ ਕੋਈ ਨਿਸ਼ਾਨ ਨਹੀਂ ਰੱਖਿਆ ਹੈ। ਔਰ ਕੱਲ੍ਹ ਮੈਨੂੰ ਉਦੋਂ ਜ਼ਿਆਦਾ ਦੁੱਖ ਹੋਇਆ ਜਦੋਂ ਅਕਲੀਅਤਾਂ ਦੇ ਇਸ ਵਜ਼ੀਰ ਦੇ ਮੁਤਲਕ ਔਰ ਇਹਦੀ ਜਿਹੜੀ ਮਤਲਬ ਕਹਿ ਲਓ ਵੀ ਇਹਦੀ ਨਿੰਦਾ ਕਰਨ ਵਾਸਤੇ ਜਿਹੜਾ ਇਹਤਜਾਜ ਕੀਤਾ ਜਾ ਰਿਹਾ ਸੀ ਪੰਜਾਬ ਅਸੈਂਬਲੀ ਦੀਆਂ ਸੀੜੀਆਂ 'ਤੇ, ਉਹਨਾਂ ਹੀ ਸੀੜੀਆਂ 'ਤੇ ਜਿੱਥੇ ਐੱਸ ਪੀ ਸਿੰਘਾਂ ਨੇ ਕਿਹਾ ਸੀ ਪਸੀਨੇ ਪੇ ਗੋਲੀ ਖਾਏਂਗੇ ਤੋ ਪਾਕਿਸਤਾਨ ਬਣਾਏਂਗੇ, ਉਹਨਾਂ ਹੀ ਸੀੜੀਆਂ 'ਤੇ ਜਿਹੜੇ ਨਾਰੇ ਲੱਗ ਰਹੇ ਸਨ ਤੁਸੀਂ ਸੁਣੇ ਨੇ, ਉਹ ਉਹਨਾਂ ਦੀ ਅਗਵਾਈ ਜਿਹੜੀ ਹੈ ਉਹ ਅਕਲੀਅਤੀ ਇੱਕ ਮਹਿੰਦਰਪਾਲ ਸਿੰਘ ਕਰ ਰਹੇ ਸਨ ਔਰ ਐੱਮ ਪੀ ਔਰ ਉਹਨਾਂ ਦੇ ਨਾਲ ਬਾਕੀ ਲੋਕ। ਦੁੱਖ ਦੀ ਗੱਲ ਇਹ ਨਹੀਂ ਕਿ ਉਹ ਨਾਰੇ ਲਾ ਰਹੇ ਨੇ, ਦੁੱਖ ਦੀ ਗੱਲ ਇਹ ਕਿ ਤੁਸੀਂ ਨਾਰੇ ਲਾਉਣ ਦਾ ਮੌਕਾ ਦਿੱਤਾ, ਤੁਸੀਂ ਇਸ ਤਰ੍ਹਾਂ ਦਾ ਕੰਮ ਕੀਤਾ, ਸਾਨੂੰ ਤੁਹਾਡੇ 'ਤੇ ਬੜਾ ਮਾਣ ਸੀ। ਹਾਲਾਂਕਿ ਸਾਡੇ ਕੁਛ ਦੋਸਤ ਜਿਹੜੇ ਨੇ ਤੁਹਾਡੇ ਤੋਂ ਨਾਲਾਂ ਸਨ ਔਰ ਤੁਹਾਡੇ 'ਤੇ ਪਹਿਲੇ ਹੀ ਮਤਲਬ ਜਿਹੜਾ ਨਾ 61 ਦਾ ਜਿਹੜਾ ਹੈ ਉਹ ਮੁਕੱਦਮਾ ਕਰੂ ਸਨ ਕਿ ਵੀ ਤੁਸੀਂ ਪਾਕਿਸਤਾਨੀ ਕੌਮ ਨਾਲ ਝੂਠ ਬੋਲਿਆ ਹੋਇਆ ਔਰ ਤੁਸੀਂ ਕਹਿ ਕੇ ਕਿ ਵੀ ਅਸੀਂ ਜਿਹੜਾ ਹੈ ਜਬਰੀ ਮਜ਼ਹਬ ਤਬਦੀਲੀ ਦੇ ਉੱਤੇ ਬਿੱਲ ਜਮ੍ਹਾਂ ਕਰਾਇਆ ਔਰ ਤੁਸੀਂ ਕੋਈ ਨਹੀਂ ਸੀ ਕਰਾਇਆ ਹੋਇਆ, ਤੁਸੀਂ ਝੂਠ ਬੋਲਦੇ ਰਹੇ। ਝੂਠ ਤਾਂ ਤੁਸੀਂ ਕੌਮ ਨਾਲ ਬੋਲਦੇ ਰਹੇ, ਚਲੋ ਇਹ ਤਾਂ ਇੱਕ ਅਲੱਗ ਗੱਲ ਸੀ, ਲੇਕਿਨ ਇਹਦੇ ਬਾਵਜੂਦ ਤੁਸੀਂ ਇਸ ਦਫ਼ਾ ਇਹ ਵਾਲਾ ਕੰਮ ਕਾਰਨਾਮਾ ਕਰਕੇ ਅਤੇ ਮਤਲਬ ਇੱਕ ਤਰ੍ਹਾਂ ਦੀ ਮਤਲਬ ਮੈਂ ਕਹਾਂਗਾ ਕਲਖ ਜਿਹੜੀ ਤੁਸੀਂ ਮਲ ਦਿੱਤੀ ਹੈ ਪੂਰੀ ਕੌਮ ਦੇ ਮੂੰਹ ਦੇ ਉੱਤੇ। ਹੁਣ ਕੌਣ ਜਿਹੜਾ ਹੈ ਉਹ ਕ੍ਰਿਸਚਨਾਂ ਦੇ ਨਾਂ ਲੈ ਕੇ ਕਹਿ ਕਰੇਗਾ ਕ੍ਰਿਸਚਨ ਜਿਹੜੇ ਨੇ ਉਹ ਕਸਮ ਨਹੀਂ ਖਾਂਦੇ, ਕ੍ਰਿਸਚਨ ਜਿਹੜੇ ਨੇ ਉਹ ਝੂਠ ਨਹੀਂ ਬੋਲਦੇ, ਕ੍ਰਿਸਚਨ ਜਿਹੜੇ ਨੇ ਉਹ ਵਫਾਦਾਰ ਹੁੰਦੇ ਨੇ, ਕ੍ਰਿਸਚਨ ਜਿਹੜੇ ਨੇ ਉਹ ਕਿਸੇ ਤਰ੍ਹਾਂ ਦਾ ਕਿਸੇ ਵੀ ਗਲਤ ਕੰਮ ਦਾ ਹਿੱਸਾ ਨਹੀਂ ਬਣਦੇ? ਕੌਣ ਕਹੇਗਾ? ਤੁਹਾਡੇ ਸਿਰਫ ਇੱਕ ਇਸ ਕੰਮ ਦੀ ਵਜ੍ਹਾ ਨਾਲ, ਔਰ ਤੁਹਾਡੇ ਨਾਲ ਅਫਸੋਸ ਵੀ ਸਾਡਾ ਬਣਦਾ ਕਿ ਜਿਹੜੇ ਕੰਮ ਲਈ ਤੁਸੀਂ ਛਾਲ ਮਾਰੀ ਉਹ ਤੁਹਾਡੀ ਗੱਲ ਵੀ ਨਹੀਂ ਬਣੀ। ਮੈਨੂੰ ਪਤਾ ਲੱਗਾ ਤੁਹਾਨੂੰ ਪੇਮੈਂਟ ਵੀ ਨਹੀਂ ਹੋ ਸਕੀ, ਮਤਲਬ ਜਿਹੜੇ ਬਾਕੀ ਵੀ ਸਾਰੇ ਗਏ ਨੇ ਉਹ ਕਈਆਂ ਨੂੰ ਅੱਧੀ ਪੇਮੈਂਟ ਹੋਈ ਹੈ, ਕਈਆਂ ਨੂੰ ਹੋਈ ਨਹੀਂ ਗੀ, ਕਈਆਂ ਨੂੰ ਕੁਛ ਪਤਾ ਨਹੀਂ ਤੁਹਾਡੀ ਕੀ ਸਿਚੁਏਸ਼ਨ ਹੈ ਔਰ ਕੀ ਸਟੇਟਸ ਹੈ, ਲੇਕਿਨ ਕਿਸੇ ਨੂੰ ਵੀ ਕੁਛ ਨਹੀਂ ਹੋਇਆ। ਕੀ ਬਣੇਗਾ? ਨਾਜ਼ਰੀਨ ਇਹ 3-4-5 ਗੱਲਾਂ ਨੇ ਇਹਦੇ 'ਚ, ਬਾਕੀ ਵੀ ਸਾਰਿਆਂ ਵਾਸਤੇ ਜੋ ਵੀ ਜਿੰਨੇ ਵੀ ਐੱਮ ਐੱਨ ਏ ਨੇ ਐੱਮ ਪੀ ਐੱਸ ਨੇ ਜਿਨ੍ਹਾਂ ਨੇ ਵਫ਼ਾਦਾਰੀਆਂ ਤਬਦੀਲ ਕੀਤੀਆਂ ਨੇ, ਦੇਖੋ ਧੜ ਇੱਕ ਦਿਨ ਜਿਹੜਾ ਹੈ ਉਹ ਮਿੱਟੀ ਹੋ ਜਾਣਾ, ਪਰ ਧੜੇ ਜਿਹੜੇ ਨੇ ਉਹ ਜਿਹਨੇ ਧੜ ਦਿੱਤਾ ਹੁੰਦਾ ਧੜੇ ਵਾਸਤੇ ਉਹਨੂੰ ਯਾਦ ਰੱਖਦੇ ਨੇ, ਉਹਨੂੰ ਜ਼ਿੰਦਾ ਰੱਖਦੇ ਨੇ। ਅਸੀਂ ਸ਼ਹੀਦਾਂ ਨੂੰ ਸਿਰਫ ਇਸ ਕਰਕੇ ਯਾਦ ਰੱਖ ਰਹੇ ਹਾਂ ਕਿਉਂ ਜੋ ਉਹਨਾਂ ਨੇ ਕੌਮ ਦੀ ਖਾਤਰ, ਉਹਨਾਂ ਨੇ ਕਿਸੇ ਨਾ ਕਿਸੇ ਮਕਸਦ ਦੀ ਖਾਤਰ ਜਿਹੜੀ ਹੈ ਉਹ ਕੁਰਬਾਨੀ ਦਿੱਤੀ ਹੁੰਦੀ ਹੈ ਔਰ ਉਹਨਾਂ ਨੇ ਆਪਣੀ ਜਾਨ ਤੋਂ ਵੱਧ ਜਿਹੜਾ ਹੈ ਉਸ ਮਕਸਦ ਨੂੰ ਜਾਂ ਉਸ ਮੁਲਕ ਨੂੰ ਜਾਂ ਆਪਣੀ ਚੀਜ਼ਾਂ ਨੂੰ ਜਿਹੜਾ ਹੈ ਉਹਨਾਂ ਨੂੰ ਅੱਗੇ ਰੱਖਿਆ ਹੁੰਦਾ। ਅਤੇ ਜਿਹੜਾ ਇਹ ਜਾਨ ਇਹ ਧੜ ਜਿਹੜੇ ਨੇ ਇੱਕ ਦਿਨ ਮੁੱਕ ਜਾਣੇ ਨੇ, ਲੇਕਿਨ ਧੜੇ ਜਿਹੜੇ ਨੇ, ਜਿਹੜੇ ਕਬੀਲੇ ਜਿਹੜੇ ਨੇ, ਜਿਹੜੀਆਂ ਕੌਮਾਂ ਨੇ, ਜਿਹੜੀਆਂ ਉਮਤਾਂ ਨੇ, ਜਿਹੜੇ ਮੁਲਕ ਨੇ, ਉਹ ਕਾਇਮ ਦਾਇਮ ਰਹਿੰਦੇ ਹੁੰਦੇ ਨੇ ਔਰ ਆਪਣੇ ਸ਼ਹੀਦਾਂ ਨੂੰ ਫਿਰ ਮਰਨ ਨਹੀਂ ਦਿੰਦੇ ਹੁੰਦੇ। ਮੇਰੀ ਗੁਜ਼ਾਰਿਸ਼ ਹੈ ਤਮਾਮ ਜਿਹੜੇ ਖਾਕ ਲੀਤੀ ਨੇ, ਖਾਕ ਸਰੀਅਤੀ ਨੇ, ਲੇਕਿਨ ਖਾਸ ਤੌਰ 'ਤੇ ਮਸੀਹੀ ਐੱਮ ਐੱਨ ਏਜ਼ ਔਰ ਐੱਮ ਪੀ ਐੱਸ ਤੋਂ, ਕਿ ਆਪਣੀਆਂ ਵਫ਼ਾਦਾਰੀਆਂ ਜਿਹੜੀਆਂ ਨੇ ਉਹ ਓਨੀਆਂ ਕੁ ਰੱਖੋ ਜਿੰਨੀਆਂ ਕੁ ਦੀ ਮਤਲਬ ਜਿਹਦੇ ਨਾਲ ਇੱਜ਼ਤ ਜਿਹੜੀ ਹੈ ਉਹ ਕਾਇਮ ਰਹੇ। ਕੱਲ ਇੱਕ ਬੜੀ ਅਜੀਬ ਜਿਹੀ ਵੀਡੀਓ ਉਹ ਇੱਕ ਹੋਰ ਗੁਜ਼ਰੀ ਹੈ ਮੇਰੀ ਨਜ਼ਰ ਤੋਂ ਔਰ ਉਹ ਹੈ ਨੂਨ ਲੀਗ ਦੇ ਜਿਹੜੇ ਨੇ ਇੱਕ ਐੱਮ ਪੀ ਏ ਜਨਾਬ ਤਾਹਿਰ ਖਲੀਲ ਸੰਧੂ ਸਾਹਿਬ ਦੀ। ਉਹਦੇ 'ਚ ਸ਼ਾਇਦ ਰਾਣਾ ਮਸ਼ਹੂਦ ਨੇ ਨੂਨ ਲੀਗ ਦੇ, ਉਹ ਜਿਹੜਾ ਹੈਗਾ ਉੱਥੇ ਹੀ ਅਸੈਂਬਲੀ ਦੇ ਸ਼ਾਇਦ ਸਾਹਮਣੇ ਨੇ ਜਾਂ ਕਿਸੇ ਹੋਟਲ ਦੇ ਸਾਹਮਣੇ ਨੇ, ਪਤਾ ਨਹੀਂ ਕਿਸ ਜਗ੍ਹਾ 'ਤੇ ਨੇ, ਮੈਨੂੰ ਲੱਗਦਾ ਅਸੈਂਬਲੀ ਦੇ ਹੀ ਸਾਹਮਣੇ ਨੇ। ਅਤੇ ਉੱਥੇ ਉਹ ਕਹਿ ਰਹੇ ਨੇ ਇਫਤਾਰੀ ਦੀ ਕੋਈ ਖਾਣੇ ਪੀਣ ਦੀ ਕੋਈ ਗੱਲ ਕਰਦੇ ਪਏ ਨੇ, ਤੁਸੀਂ ਪਹਿਲਾਂ ਵੀਡੀਓ ਵੇਖ ਲਓ ਫਿਰ ਗੱਲ ਕਰਨੀ। ਕਿਧਰ ਆ ਖਾਣਾ? ਕਿਧਰ ਆ ਇਫਤਾਰੀ? ਕਿਧਰ ਆ ਇਫਤਾਰੀ? ہمارے لوگوں کی جاؤ جاؤ اوتھے آو جاؤ جاؤ اوتھے آو جاؤ جاؤ اوتھے آو جاؤ جاؤ لے کر آو ਤੁਸੀਂ ਵੀਡੀਓ ਵੇਖੀ ਹੈ, ਛੋਟੀ ਜਿਹੀ ਵੀਡੀਓ ਹੈ। ਇਹਦੇ 'ਚ ਜਿਹੜੀ ਮਜ਼ੇ ਦੀ ਗੱਲ ਹੈ ਉਹ ਹੈ ਤਾਹਿਰ ਖਲੀਲ ਸੰਧੂ ਸਾਹਿਬ ਦਾ ਰਵੱਈਆ। ਉਹ ਤੁਸੀਂ ਦੇਖ ਰਹੇ ਹੋ, ਉਹ ਕਹਿ ਰਹੇ ਨੇ ਰਾਣਾ ਮਸ਼ਹੂਦ ਸਾਹਿਬ ਖਾਣੇ ਦਾ ਕਹਿ ਰਹੇ ਨੇ, ਅਤੇ ਉਹ ਬਦਤਮੀਜ਼ੀ ਕਰ ਰਹੇ ਨੇ ਸਟਾਫ ਦੇ ਨਾਲ ਜਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਅਰੇਂਜਮੈਂਟ ਕਰ ਰਹੇ ਨੇ, ਮੈਨੇਜਮੈਂਟ ਕਰਨੀ ਹੈ, ਉਹਨਾਂ ਨਾਲ ਧੱਕੇ ਮਾਰਦੇ ਪਏ ਨੇ। ਔਰ ਇਸ ਬਦਤਮੀਜ਼ੀ ਦਾ ਹਿੱਸਾ ਜਿਹੜਾ ਹੈ ਔਰ ਤਾਹਿਰ ਖਲੀਲ ਸੰਧੂ ਸਾਹਿਬ ਬਿਲਾ ਵਜ੍ਹਾ ਬੰਦ। ਇਫਤਾਰੀ ਜਾਂ ਖਾਣਾ ਜਿਹੜਾ ਹੈ ਉਹ ਐਡੀ ਵੱਡੀ ਚੀਜ਼ ਨਹੀਂ ਹੈ ਕਿ ਤੁਸੀਂ ਲੋਕਾਂ ਦੀ ਇਨਸਲਟ ਕਰੋ, ਤੁਸੀਂ ਜਿਹੜੇ ਅਰੇਂਜਰਸ ਨੇ ਤੁਸੀਂ ਉਹਨਾਂ ਦੀ ਇਨਸਲਟ ਕਰੋ ਔਰ ਖਾਸ ਤੌਰ 'ਤੇ ਜਿਹੜਾ ਮਜ਼ਦੂਰ ਤਬਕਾ ਉਹਦੀ ਇਨਸਲਟ ਕਰੋ। ਤੁਸੀਂ ਉਹਨਾਂ ਨੂੰ ਧੱਕੇ ਮਾਰ ਰਹੇ ਹੋ ਔਰ ਤਾਹਿਰ ਖਲੀਲ ਸੰਧੂ ਸਾਹਿਬ ਤੁਸੀਂ ਸ਼ਾਹ ਨਾਲੋਂ ਜ਼ਿਆਦਾ ਸ਼ਾਹ ਦੇ ਵਫ਼ਾਦਾਰ ਹੋ। ਵਫ਼ਾਦਾਰੀ ਦਾ ਇੱਕ ਲੈਵਲ ਹੁੰਦਾ ਪਰ ਇਸ ਤਰ੍ਹਾਂ ਨਹੀਂ ਕਰੀਦਾ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ। ਉਹਦਾ ਰੌਲਾ ਘੱਟ ਹੈ ਮਸ਼ਹੂਦ ਦਾ ਕਿ ਤੁਸੀਂ ਵੀ ਨਾਲ ਜੁੜੇ ਹੋ, ਮਤਲਬ ਤੁਹਾਡਾ ਤਾਂ ਉਸ ਗੱਲ ਨਾਲ ਤਲਕ ਹੀ ਨਹੀਂ ਹੈ। ਵਫ਼ਾਦਾਰੀਆਂ ਹੋਣੀਆਂ ਚਾਹੀਦੀਆਂ ਨੇ, ਕਾਇਮ ਰਹਿਣਾ ਚਾਹੀਦਾ ਪਰ ਇੱਕ ਡਿਗਨਿਟੀ ਦੇ ਨਾਲ, ਇੱਜ਼ਤ
ਤੇ ਵਕਾਰ ਤੋਂ ਗਾਂ ਕੋਈ ਸ਼ੈ ਨਹੀਂ ਹੁੰਦੀ। ਤਾਰਿਕ ਅਲੀ ਸੰਧੂ ਸਾਹਿਬ ਬਹੁਤ ਅੱਛਾ ਹੈ, ਮੈਂ ਅਸੀਂ ਤੁਹਾਨੂੰ ਸ਼ਾਬਾਸ਼ ਦਿੰਦੇ ਹਾਂ ਕਿ ਤੁਸੀਂ ਆਪਣੇ ਧੜੇ ਦੇ ਨਾਲ ਖਲੋਤੇ ਹੋ, ਪਰ ਡਿਗਨਿਟੀ ਜਿਹੜੀ ਨਾ ਉਹ ਬੜੀ ਵੱਡੀ ਚੀਜ਼ ਹੁੰਦੀ ਹੈ, ਰਿਸਪੈਕਟ ਬੜੀ ਚੀਜ਼ ਹੁੰਦੀ ਹੈ। ਜਦੋਂ ਮੈਂ ਵੀਡੀਓ ਦੇਖੀ ਹੈ ਤਾਂ ਸਪੈਸ਼ਲ ਕਿਸੇ ਨੇ ਮੈਨੂੰ ਮਤਲਬ ਤਵੱਜੋ ਦਿਲਾਈ ਇਹਦੇ 'ਤੇ ਕਿ ਜੇ ਤੁਸੀਂ ਤਾਰਿਕ ਅਲੀ ਸੰਧੂ ਸਾਹਿਬ ਦਾ ਜਿਹੜਾ ਰਵੱਈਆ ਉਹ ਜ਼ਰਾ ਵੇਖੋ। ਤਾਰਿਕ ਅਲੀ ਸੰਧੂ ਸਾਹਿਬ, ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਆਪਣੇ ਧੜੇ ਨਾਲ ਹੋ, ਤੁਸੀਂ ਸਾਡੇ ਲਈ ਇੱਜ਼ਤ ਦਾ ਬਾਇਸ ਹੋ। ਲੇਕਿਨ ਮੇਰਾ ਖਿਆਲ ਹੈ ਕਿ ਜਿੰਨੇ ਕੁ ਧੱਕੇ ਔਰ ਝਾੜਾਂ ਜਿਹੜੀਆਂ ਨੇ ਉਹ ਰਾਣਾ ਮਸ਼ਹੂਰ ਸਾਹਿਬ ਪਾ ਰਹੇ ਸਨ, ਇੰਨਾ ਹੀ ਕਾਫੀ ਸੀ, ਤੁਸੀਂ ਇਹਦਾ ਹਿੱਸਾ ਨਹੀਂ ਸੀ ਬਣਨਾ ਚਾਹੀਦਾ। ਬਹਰਹਾਲ ਤੁਸੀਂ ਜੋ ਕਰਦੇ ਹੋ ਤੁਸੀਂ ਉਹਦਾ ਫਲ ਪਾਉਂਦੇ ਹੋ, ਅੱਛਾ ਜਾਂ ਮਾੜਾ ਜੋ ਵੀ ਹੋਏਗਾ ਉਹ ਪਾਉਂਦੇ ਹੋ। ਜਿਹੜਾ ਕਣਕ ਬੀਜਦਾ ਉਹ ਕਣਕ ਵੱਢਦਾ, ਜਿਹੜਾ ਛੋਲੇ ਬੀਜਦਾ ਉਹ ਛੋਲੇ ਵੱਢਦਾ, ਜਿਹੜਾ ਵਫਾਦਾਰੀ ਬੀਜਦਾ ਉਹ ਵਫਾਦਾਰੀ ਪਾਉਂਦਾ, ਜਿਹੜਾ ਇੱਜ਼ਤ ਬੀਜਦਾ ਉਹ ਇੱਜ਼ਤ ਪਾਉਂਦਾ, ਜਿਹੜਾ ਗੱਦਾਰੀ ਬੀਜਦਾ ਉਹ ਗੱਦਾਰੀ ਪਾਉਂਦਾ, ਜਿਹੜਾ ਮਾੜਾ ਕਰਦਾ ਉਹਨੂੰ ਮਾੜਾ ਹੀ ਮਿਲਦਾ। ਐਵੇਂ ਨਹੀਂ ਪੰਜਾਬੀ 'ਚ ਆਖਦੇ ਵੀ ਕਰ ਭਲਾ ਹੋ ਭਲਾ ਅਤੇ ਅੰਤ ਭਲੇ ਦਾ ਭਲਾ। ਅੱਜ ਦੀ ਗੱਲ ਨੂੰ ਇੱਥੇ ਮੁਕਾਨੇ ਹਾਂ, ਰੱਬ ਰੱਖਾ।